बीते दिन पंजाब के जिला मोगा के पिंड डल्ला के रहने वाले कांग्रेस के ब्लाक प्रधान बलजिंदर सिंह बल्ली का उसके घर विच दो अणपछाते व्यक्तियों वालों गोलियां मार के कतल कर दिया गया सी। ते उते ही बलजिंदर सिंह बल्ली की पत्नी के बयान के आधार से पुलिस ने 6 लोगों के खिलाफ मुकदमा दर्ज किया सी। ते परिवार ने दोषियों की गिरफ्तारी तक बल्ली का अंतिम संस्कार न करने का फैसला किया सी। ते पुलिस ने गिरफ्तार किए गए आरोपियों तो पूछताछ करने तो बाद तीन होर आरोपियों को गिरफ्तार कर लिया है। हुण परिवार वालों अज बलजिंदर सिंह बल्ली का अंतिम संस्कार कर दिया गया। तो इस मौके कांग्रेस की समुची लीडरशिप इत्थे उन्होंने श्रद्धा की फुल भेंट करने लई इकट्ठी हुई। परमात्मा ने एडा वड्डा कहर वरताया है परिवार के नाल, सो यही है कि परमात्मा बल बख्शे, परिवार को चढ़दी कला बख्शे, अते उस बेटे को तंदुरुस्ती बख्शे, गां तो सच्चे पातशाह बचाई रखे। जी बल्ली का शिकार अज किया गया, बहुत ही एक नेक ते वधिया इंसान जिहड़ा हीरा कांग्रेस का जिहड़ा वह चला गया, जिहड़ा कि साडे इत्थों दा ब्लाक का प्रधान भी सी। अज इस टाइम के उत्ते कांग्रेस पार्टी की जिस दिन तो यह भाणा वरत्या उस दिन तो लैके कांग्रेस पार्टी की सारी लीडरशिप इत्थे आउंदी रही। साडे पंजाब प्रदेश कांग्रेस के प्रधान राजा अमरिंदर सिंह ਵੜਿੰਗ, ਉਹਨਾਂ ਦੇ ਨਾਲ ਪ੍ਰਤਾਪ ਸਿੰਘ ਜੀ ਬਾਜਵਾ, ਖਹਿਰਾ ਸਾਹਿਬ, ਅੱਜ ਸਾਡੇ ਆਪਣੇ ਕੋਈ ਵੀ ਲੀਡਰ ਜਿਹੜਾ ਇਹੋ ਜਿਹਾ ਨਹੀਂ ਇੱਥੇ ਰਿਹਾ ਗਿਆ ਜਿਹੜੇ ਨਹੀਂ ਪਹੁੰਚੇ। ਚੰਨੀ ਸਾਹਿਬ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਵੀ ਅੱਜ ਇੱਥੇ ਪਹੁੰਚੇ ਸੀ। ਕੋਈ ਵੀ ਲੀਡਰਸ਼ਿਪ ਕਾਂਗਰਸ ਪਾਰਟੀ ਦਾ, ਸੀਨੀਅਰ ਰੰਧਾਵਾ ਸਾਹਿਬ, ਕੋਈ ਵੀ ਇੱਥੇ ਲੀਡਰ ਨਹੀਂ ਜਿਹੜਾ ਕਾਂਗਰਸ ਪਾਰਟੀ ਦਾ ਨਾਂ ਪਹੁੰਚਿਆ ਹੋਵੇ। ਅਤੇ ਬੜਾ ਹੀ ਇੱਕ ਦੁਖਦਾਈ ਇਹ ਘਟਨਾ ਹੈਗੀ ਆ। ਅਤੇ ਬਹੁਤ ਹੀ ਇੱਕ ਵਧੀਆ ਇਨਸਾਨ ਸੀ ਜਿਹੜਾ ਕਿ ਹਰ ਇੱਕ ਦੇ ਗਰੀਬ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲਾ ਸੀ। ਜਦੋਂ ਵੀ ਕਿਸੇ ਦਾ ਕੋਈ ਗਰੀਬ ਦਾ ਵਿਆਹ ਸ਼ਾਦੀ ਜਾਂ ਕੋਈ ਭੋਗ ਦਾ ਟਾਈਮ ਹੁੰਦਾ ਸੀਗਾ, ਕੋਈ ਗਰੀਬ ਦੇ ਕੋਈ ਮਰਗ ਹੋ ਜਾਣੀ ਜਾਂ ਕਿਸ ਤਰ੍ਹਾਂ ਦਾ ਪਾਉਣਾ ਹੋਣਾ, ਉਸ ਟਾਈਮ ਦੇ ਉੱਤੇ ਇਹ ਬਹੁਤ ਵੱਡੀ ਮਦਦ ਅਤੇ ਜਿਹੜਾ ਇਨਸਾਨ ਦਿੰਦਾ ਸੀਗਾ। ਕਹਿਣਾ ਕੀ ਹੈ ਜੀ, ਮੈਂ ਅੱਗੇ ਵੀ ਬੇਨਤੀ ਕਰਕੇ ਹਟਿਆ ਕਿ ਨਹੀਂ ਹੁਣ ਲੱਭਣੇ ਲਾਲ ਗੁਆਚੇ ਮਿੱਟੀ ਨਾ ਫਰੋਲ ਜੋ ਗਿਆ। ਅੱਜ 12ਵਾਂ ਦਿਨ ਹੈ ਸਾਡੇ ਨਾਲ ਪਰਿਵਾਰ ਨਾਲ ਇਸ ਨਗਰ ਨਾਲ ਜੋ ਇਹ ਘਟਨਾ ਵਾਪਰੀ ਹੈ, ਇਹ ਵਾਕਈ ਬਹੁਤ ਦੁਖਦਾਈ ਹੈ। ਸਾਨੂੰ ਤਾਂ ਹੈ ਹੀ ਹੈ ਕਿਉਂਕਿ ਸਾਡਾ ਉਹ ਦੋਸਤ ਸੀ, ਸਾਡਾ ਰਿਸ਼ਤੇਦਾਰ ਸੀ, ਲੇਕਿਨ ਇਹ ਸਾਰੇ ਇਲਾਕੇ ਨੂੰ ਇਸ ਗੱਲ ਦੀ ਬਹੁਤ ਬਹੁਤ ਦੁੱਖ ਹੈ ਇਲਾਕੇ ਨੂੰ ਕਿ ਇੱਕ ਐਸੇ ਬੰਦੇ ਦਾ ਮਰਡਰ ਹੋਇਆ ਜੋ ਬਹੁਤ ਸਾਫ਼ ਸੁਥਰੀ ਸੋਚ ਵਾਲਾ ਸੀ, ਹਰ ਇੱਕ ਦੇ ਨਾਲ ਗਰੀਬ ਅਮੀਰ ਦੇ ਨਾਲ ਉਹ ਖੜ੍ਹਨ ਵਾਲਾ ਸੀ, ਲੇਕਿਨ ਜਿਹੜਾ ਇਹ ਭਾਣਾ ਵਾਪਰਿਆ ਉਹਦੇ ਲਈ ਕੋਈ ਇੱਕ ਦੋ ਦਿਨਾਂ ਦੀ ਗੱਲ ਨਹੀਂ, ਇਹਦੇ 5-6 ਸਾਲ ਤੋਂ ਜਿਹੜਾ ਹੈਗਾ ਪਾਰਟੀ ਦੇ ਵਿੱਚ ਉਹਨੇ ਬੜਾ ਡਟ ਕੇ ਕੰਮ ਕਰਿਆ, ਬਹੁਤ ਮਿਹਨਤ ਕੀਤੀ, ਲੇਕਿਨ ਆਪਦੀ ਹੀ ਪਾਰਟੀ ਦੀ ਸਰਕਾਰ ਦੇ ਵਿੱਚ ਉਦੋਂ ਇਹਨਾਂ ਨੂੰ ਬਲਜਿੰਦਰ ਸਿੰਘ ਬੱਲੀ ਔਰ ਸਾਰੇ ਸਾਥੀਆਂ ਨੂੰ ਜਿਹੜਾ ਪਾਰਟੀ ਨੂੰ ਪਿੱਠ 'ਤੇ ਖੜ੍ਹਨਾ ਚਾਹੀਦਾ ਸੀ, ਮੈਂ ਸਮਝਦਾ ਉਦੋਂ ਖੜ੍ਹ ਨਹੀਂ ਸਕੇ। ਜਗਬਾਣੀ ਟੀਵੀ ਲਈ ਓਕਾੜਾ ਦੀ ਰਿਪੋਰਟ।